मेरा गुलाब नाम रखे है मैडम नरगिस जी दीवालदा ने, बिलो आंटी ने। अच्छा ठीक है। हाँ जी, उन्होंने ही मेरा नाम रखे। पहला गाना, पहली वैसे मैं हमद रिकॉर्ड की थी, वाह मौला मूवी थी, अल्लाह लहू, जो कि इस टाइम हाईटेक इस्लामिक चैनल पर 33 मिलियन क्रॉस कर चुकी है माशाल्लाह। और उस तो बाद फिर मैं गाना रिकॉर्ड किया दिल ले गया एक मेरा अजनबी। असी नेड़े आए शक जिसने पाए मेरे मुँह ते लया हो गया तेरा करीब। बिस्मिल्लाह रहमान रहीम। नाजरीन तुहाडी खिदमत च हाजिर है तुहाडा होस्ट बाबर बेग ABIG टीवी की तरफों, और मैं नाजरीन अच मौजूद हाँ जी लाहौर पट्टी स्टूडियो। पट्टी स्टूडियो पाकिस्तान का एक ऐसा नाम है कि इब्तदा ते इंतहा तक चला जाता है जी। जिस तरह के दरीस भट्टी साहब पाकिस्तान की एक नामवर शख्सियत, ये उन्होंने स्टूडियो है, और अजकल खुरम भट्टी साहब ऑलरेडी उन्होंने चैनल भी है KB प्रोडक्शन, और तुसी देखते ही होगे यूट्यूब पर। तो भट्टी साहब का तो माशाल्लाह चैनल जी बहुत बड़ा है। तो अज जनाब साढ़े नाल मौजूद बहुत अच्छी सिंगर गुलाब, तो ना ही इन्ना खूबसूरत है वो मैं पूछागा कि ना पदेशी नाम है या कि बाकी सारिया गल् हो गई। आओ फिर गल करने सिंगर गुलाब नाल। अस्सलाम वालेकुम जी। वालेकुम अस्सलाम जी। की हाल है गुलाब साहब? ठीक हो जी? मैं बिल्कुल ठीक हूँ अल्हम्दुलिल्लाह। आप सुनाओ कैसे हैं? अल्हम्दुलिल्लाह। मनु सब तो पहले दसो पंजाबी च गल करो जरा। अच्छा पंजाबी च? हां जी जी जी। अच्छा दसो कि तुहाडा नाम गुलाब किने रखिया सी? मेरा गुलाब नाम रखे है मैडम नरगिस जी दीवालदा ने, बिलो आंटी ने। अच्छा ठीक है। हां जी, उन्होंने ही मेरा नाम रखा। बिल्डो ते ना फिर ਤੁਹਾਨੂੰ ਰਾਸ ਵੀ ਆ ਗਿਆ? लकीली मेरे बहुत नाम रास आया, और अल्लाह पाक ने मतलब है नाम दे अट्रैक्शन बहुत ही की है। मैं लगता है कि इंडस्ट्री विच गुलाब नाम नहीं है, नहीं है, ते इस वजह तो अल्लाह पाक ने इस नाम तो मैंने बहुत ज़्यादा शोहरत दी। इस वजह तो मैं बिलो आंटी की बहुत ज़्यादा शुक्रगुजार भी हाँ। अच्छा ठीक है, तो किवें शौक होया सिंगिंग दा? दरअसल मैं बचपन तो ही गायकी बहुत ज़्यादा लाइक करनी हूँ, और मेरे वालिद उल्फत हुसैन उन्होंने नाम से वो भी बहुत ज़्यादा गायकी लाइक करते। इस वजह तो मतलब मैं बचपन तो ही शौक सी 8 साल की उम्र तो कि मैं सिंगर बना। तो फिर किस तरह इब्तदा किस तरह हुई है, किस तरह शौक परवान चढ़िया? इस तरह हुई कि मेरी जड़ी वड्डी सिस्टर ने वो बिलो आंटी के पार्लर के काम सीखते सी मेकअप का, क्योंकि उन्होंने पार्लर भी है। तो बिलो आंटी के सामने मेरी सिस्टर ने गल की कि मेरी जो छोटी सिस्टर वो बहुत अच्छा गाती है। बिलो आंटी उन्होंने ऑलरेडी एक मतलब पट्टी स्टूडियो ही गावे, तो फिर बिलो आंटी ने उन्होंने कहा कि तुम इस तरह करो उन्हों लैके आओ, फिर मैं इतने लैके आवाँगी मतलब पट्टी स्टूडियो लैके आवाँगी। बिलो आंटी फिर मैं लै आए पट्टी स्टूडियो में, फिर मुलाकात हुई खुरम अदरीस भट्टी जी के नाल, तो फिर मेरा उन्होंने इंटरव्यू लिता, ऑडिशन कह सकते हो। तो उन्होंने लग्या कि मैं गा सकनी हाँ, मैनू नहीं लगता लेकिन उन्होंने लग्या कि मैं गा सकनी हाँ। इस तरह मेरा सफ़र मतलब शुरू हो गया। अजनबी और अल्लाह पाक ने उस गाने नू भी बहुत ज्यादा इज्जत दी, लेकिन जिथों मैनू अल्लाह पाक ने बहुत ज्यादा शोहरत दी और मेरा मतलब लोगों को पता चल गया कि कोई सिंगर गुलाब ही की है गिला तेरा करिए सॉन्ग तो अल्लाह पाक ने मतलब इन्हें बहुत ज़्यादा इज्जत देती है। गिला तेरा करिए जी जी अगर ऐसा हम गुनगुना के थोड़ा जा जरूर गिला तेरा करिए असे मर ना जाइए तू दूर जावे असे नेड़े आइए शक जिसने पाए मेरे मुँह ते लया हो गया तेरा करी असा मर नहीं जाना जिना तू बुलाया तू छोड़ जाना मेरे दिल च आया हो असा मर नहीं जाना जिना तू बुलाया तू छोड़ जाना मेरे दिल च आया शक जिसने पाए मेरे मुँह ते लया मेरे मुँह ते लया ओ गिला तेरा करी ऐ गुलाब तेनू दलिया ते चाया वल प्यार साढ़े दा नहीं तेनू आया
ਸਾਹਿਬ ਤੈਨੂੰ ਤਲੀਆਂ ਤੇ ਚਾਇਆ ਵਲ ਪਿਆਰ ਸਾਡੇ ਦਾ ਨਹੀਂ ਤੈਨੂੰ ਆਇਆ ਸ਼ੱਕ ਜਿਸਨੇ ਪਾਏ ਮੇਰੇ ਮੂੰਹ ਤੇ ਲੈ ਆ ਮੇਰੇ ਮੂੰਹ ਤੇ ਲੈ ਆ ਉਹ ਗਿਲਾ ਤੇਰਾ ਕਰੀਏ ਹਾਏ ਹਾਏ ਆਓ ਜੀ ਹੁਣ ਤੇ ਗਿਲਾ ਹੀ ਰਹਿ ਗਏ ਨੇ ਲੇਕਿਨ ਅਗਰ ਜੇ ਇਹ ਕਹੀਏ ਕਿ ਤੁਹਾਨੂੰ ਤੇ ਪੱਟੀ ਸਟੂਡੀਓ ਰਾਸ ਆ ਗਿਆ ਹੈ ਕਿ ਖੁਰਮ ਭੱਟੀ ਸਾਹਿਬ ਨੇ ਬੜੀ ਮਿਹਨਤ ਨਾਲ ਖਾਸ ਤੌਰ 'ਤੇ ਤੁਹਾਡੇ ਵੀਡੀਓ ਬਹੁਤ ਜ਼ਿਆਦਾ ਮਿਲਦੇ ਨੇ ਔਰ ਨਾਜ਼ਰੀਨ ਸਿੰਗਰ ਤਾਂ ਪਾਕਿਸਤਾਨ 'ਚ ਬਹੁਤ ਜ਼ਿਆਦਾ ਨੇ ਮੈਨੂੰ ਬੜਾ ਯਾਦ ਹੈ ਕਿ ਇੱਕ ਕਰੀਮ ਦੀ ਐਡ ਸੀ ਅਤੇ ਮੈਂ ਜਦੋਂ ਖੁਰਮ ਭੱਟੀ ਸਾਹਿਬ ਕੋਲ ਆਇਆ ਤਾਂ ਉਹਦਾ ਮੈਂ ਇੱਕ ਟਾਈਟਲ ਸੌਂਗ ਬਣਾਉਣਾ ਸੀ ਉਹਦੇ ਵਾਸਤੇ ਮੈਂ ਆਇਆ ਜਿਹਨੂੰ ਅਸੀਂ ਕਹਿੰਦੇ ਹਾਂ ਜਿੰਗਲ ਉਹ ਬਣਵਾਉਣਾ ਸੀ ਅਤੇ ਮੈਂ ਆ ਕੇ ਖੁਰਮ ਸਾਹਿਬ ਨੂੰ ਕਿਹਾ ਅਤੇ ਮੈਨੂੰ ਉਹਨਾਂ ਕਿਹਾ ਉਹਨਾਂ ਕਿ ਜੀ ਮੈਂ ਕਿਉਂਕਿ ਖੁਰਮ ਸਾਹਿਬ ਜਿਹੜੇ ਨੇ ਇਹ ਭਾਈ ਨੇ ਸਾਡੇ ਛੋਟੇ ਔਰ ਬੜੇ ਲਵਲੀ ਨੇ ਸਾਡੇ ਔਰ ਸਾਨੂੰ ਪਤਾ ਹੁੰਦਾ ਕਿ ਜਿਹੜੀ ਗੱਲ ਉਹ ਕਹਿ ਦਿੰਦੇ ਨੇ ਉਹ 16 ਨੇ ਕਿਉਂਕਿ ਅਦਰੀਸ ਭੱਟੀ ਸਾਹਿਬ ਦੇ ਬੇਟੇ ਨੇ ਅਤੇ ਗੋ ਮੈਨੂੰ ਉਹਨਾਂ ਨੇ ਕਿਹਾ ਜੀ ਮੈਂ ਤੁਹਾਨੂੰ ਗਵਾ ਕੇ ਦਿੰਦਾ ਜਨਾਬ ਅਤੇ ਸਿੰਗਰ ਗਾਏਗੀ ਅਤੇ ਫਿਰ ਤੁਹਾਨੂੰ ਪਤਾ ਲੱਗ ਜਾਏਗਾ ਉਹ ਫਿਰ ਗੁਲਾਬ ਕੋਲ ਉਹਨਾਂ ਨੇ ਜਨਾਬ ਉਹ ਗਵਾ ਕੇ ਦਿੱਤਾ ਔਰ ਉਹ ਫਿਰ ਜਿਹਨੇ ਸੁਣਿਆ ਉਹਨੇ ਕਿਹਾ ਜੀ ਕੀ ਕਮਾਲ ਗਵਾਇਆ ਜੇ ਅਤੇ ਗੋ ਗੁਲਾਬ ਨੂੰ ਇਹ ਮਤਲਬ ਗੋਡ ਗਿਫਟ ਹੈ ਕਿ ਗੁਲਾਬ ਪੰਜਾਬੀ 'ਚ ਗਾ ਰਹੀ ਤਾਂ ਫਿਰ ਵੀ ਅੱਛਾ ਗਾ ਰਹੀ ਹੈ ਉਰਦੂ ਗਾ ਰਹੀ ਤਾਂ ਫਿਰ ਵੀ ਅੱਛਾ ਹੈ ਸਰਾਇਕੀ ਵੀ ਗਾ ਰਹੀ ਹੈ ਤਾਂ ਫਿਰ ਵੀ ਅੱਛਾ ਹੈ ਅਤੇ ਇਹ ਕਿਸ ਤਰ੍ਹਾਂ ਹੋ ਗਿਆ ਜੀ ਇਹ ਸਾਰਾ ਕੁਛ ਇਹਦੇ 'ਚ ਮੇਰਾ ਕੋਈ ਕਮਾਲ ਨਹੀਂ ਹੈ ਇਹ ਮੇਰੇ ਅੱਲਾਹ ਦਾ ਬਹੁਤ ਕਰਮ ਹੈ ਕਿ ਮੈਂ ਮਤਲਬ ਮੈਂ ਯਕੀਨ ਮੈਂ ਜਦੋਂ ਸੋਚਦੀ ਹਾਂ ਕਿ ਅੱਲਾਹ ਪਾਕ ਨੇ ਤੁਸੀਂ ਸਭ ਕਹਿੰਦੇ ਹੋ ਕਿ ਮਤਲਬ ਤੂੰ ਪੰਜਾਬੀ ਵੀ ਗਾਨੀ ਅਤੇ ਬਹੁਤ ਅੱਛਾ ਗਾਨੀ ਉਰਦੂ ਸਰਾਇਕੀ ਇਹ ਬਸ ਅੱਲਾਹ ਪਾਕ ਦਾ ਕਰਮ ਹੈ ਮੇਰੀ ਮਾਂ ਬਾਪ ਦੀਆਂ ਦੁਆਵਾਂ ਨੇ ਖੁਰਮ ਸਰ ਦੀ ਬਹੁਤ ਮਿਹਨਤ ਹੈ ਉਹਨਾਂ ਦੇ ਵਾਲਿਦੈਨ ਦੀ ਬਹੁਤ ਦੁਆਵਾਂ ਨੇ ਮੇਰੇ ਨਾਲ ਖਾਸ ਕਰ ਬਿੱਲੋ ਆਂਟੀ ਦੀਆਂ ਮੇਰੇ ਤਾਂ ਹਰ ਵਕਤ ਮਤਲਬ ਦੁਆ ਦੇ ਵਿੱਚ ਸ਼ਾਮਿਲ ਨੇ ਕਿਉਂਕਿ ਅਗਰ ਉਹ ਅੱਜ ਮੈਨੂੰ ਇੱਥੇ ਨਾ ਲੈ ਕੇ ਆਉਂਦੇ ਤਾਂ ਸ਼ਾਇਦ ਅੱਜ ਮੈਂ ਤੁਹਾਡੇ ਨਾਲ ਨਾ ਬੈਠੀ ਹੁੰਦੀ ਇਹਦੇ 'ਚ ਕੋਈ ਝੂਠ ਨਹੀਂ ਐਡੀ ਸੋਹਣੀ ਕੁੜੀ ਦੁਆਵਾਂ ਨਾਲ ਭਾਈ ਸਕਦੀ ਨਹੀਂ ਤੇ ਨਾਜ਼ਰੀਨ ਮਾਸ਼ਾਅੱਲਾ ਅੱਲਾਹ ਤਾਲਾ ਨੇ ਜਿੱਡਾ ਕਿਊਟ ਔਰ ਖੂਬਸੂਰਤ ਬਣਾਇਆ ਜੀ ਗੁਲਾਬ ਨੂੰ ਨਾਮ ਵੀ ਗੁਲਾਬ ਔਰ ਮੇਰਾ ਹਾਲ ਇਹੋ ਜਿਹੀ ਕੁੜੀ ਨੂੰ ਤਾਂ 3.5 ਮਿੰਟ ਬਾਅਦ ਨਜ਼ਰ ਲੱਗ ਜਾਂਦੀ ਹੈ ਲੇਕਿਨ ਇਹ ਦੁਆਵਾਂ ਨਾਲ ਜਿਹੜਾ ਨਿਜ਼ਾਮ ਹੈ ਉਹ ਚੱਲ ਰਿਹਾ ਅਤੇ ਔਰ ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਜੀ ਕਿ ਮਤਲਬ ਅੱਗੋਂ ਜਿੰਨੀ ਸਾਡੀ ਖੇਪ ਅਸੀਂ ਫਰਜ਼ ਕਰੋ ਸਟੇਟ ਡਰਾਮੇ ਨੂੰ ਲੈਂਦੇ ਹਾਂ ਅਤੇ ਸਟੇਟ ਡਰਾਮੇ 'ਚ ਪਿਛਲੇ 10 ਸਾਲ 'ਚ ਜਾਂ 15 ਸਾਲ 'ਚ ਇੱਕ ਹੀ ਲੜਕਾ ਅੱਗੇ ਆਇਆ ਉਹ ਵੇ ਕੈਸਰ ਪੀਆ ਮਤਲਬ ਬਾਕੀ ਇਸ ਤੋਂ ਪਿੱਛੇ ਜਿਨ੍ਹਾਂ ਨੇ ਹਿੱਟ ਹੋਣਾ ਸੀ ਹੋ ਚੁੱਕੇ ਬਾਕੀ ਫਿਰ ਉਹ ਇੱਕ ਸਿਸਟਮ ਜਿਹੜਾ ਉਹ ਚੱਲ ਰਿਹਾ ਰੋਟੀ ਵਾਲਾ ਜਾਂ ਨਿਜ਼ਾਮ ਚੱਲ ਰਿਹਾ ਇਸ ਤਰ੍ਹਾਂ ਹੀ ਪਿਛਲੇ ਅਗਰ 10 ਸਾਲ 'ਚ 15 ਸਾਲ 'ਚ ਅਸੀਂ ਫੀਮੇਲ ਸਿੰਗਰ 'ਚ ਕੋਈ ਕਹਿੰਦੇ ਹਾਂ ਅਤੇ ਉਹ ਅਸੀਂ ਇੱਧਰ ਦੇਖਦੇ ਹਾਂ ਅਤੇ ਉਹ ਗੁਲਾਬ ਹੈ ਵਰਨਾ ਇਸ ਤੋਂ ਇਲਾਵਾ ਕੋਈ ਨਾਮ ਐਸਾ ਸਾਹਮਣੇ ਨਹੀਂ ਆ ਸਕਿਆ ਜਿਹੜੀ ਇਸ ਦੌਰ 'ਚ ਔਰ ਮੈਂ ਸਮਝਦਾ ਜੀ ਇਸ ਦੌਰ 'ਚ ਜਿਹਨੂੰ ਨਾਮ ਮਿਲ ਜਾਂਦਾ ਜਿਹਨੂੰ ਪਹਿਚਾਣ ਮਿਲ ਜਾਂਦੀ ਹੈ ਉਹਦੇ 'ਤੇ ਵਾਕਈ ਬੜਾ ਹੀ ਕੋਈ ਕਰਮ ਹੈ ਉਹਦੇ ਪਿੱਛੇ ਵਾਕਈ ਬਹੁਤ ਜ਼ਿਆਦਾ ਦੁਆਵਾਂ ਨੇ ਜਿੱਦਾਂ ਮੀਡੀਆ ਹੋ ਚੁੱਕਿਆ ਜਿੰਨੇ ਚੈਨਲ ਆ ਗਏ ਜਿੰਨੀਆਂ ਮਤਲਬ ਜਗ੍ਹਾ ਆ ਗਈਆਂ ਲੇਕਿਨ ਇੰਨਾ ਕੁਛ ਹੋਣ ਦੇ ਬਾਵਜੂਦ ਗੁਲਾਬ ਨੂੰ ਅਗਰ ਨਾਮ ਮਿਲਿਆ ਮਕਾਮ ਮਿਲਿਆ ਤਾਂ ਉਹਦੀ ਕੋਈ ਵਜ੍ਹਾ ਕੋਈ ਐਸਾ ਅਮਲ ਵੀ ਹੈ ਜੀ ਆਪਣਾ ਕੋਈ ਐਸਾ ਕੋਈ ਟੂਣਾ ਕੋਈ ਐਸਾ ਨੇਕ ਅਮਲ ਜਿਹੜਾ ਮਤਲਬ ਕਰਨ ਨਾਲ ਨਹੀਂ ਟੂਣੇ ਸ਼ੂਣੇ ਦਿੱਤੇ ਲਾ ਮਾਫੀ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ ਮੈਂ ਬਲਕਿ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਬਹੁਤ ਮਤਲਬ ਖੌਫ ਜ਼ਿਆਦਾ ਹੋ ਜਾਂਦੀ ਹਾਂ ਕਿ ਕੋਈ ਕਹਿੰਦੇ ਨੇ ਟੂਣਾ ਸ਼ੂਣਾ ਕਰਨਾ ਇਹਦਾ ਇਹ ਕਹਿ ਸਕਦੀ ਹਾਂ ਕਿ ਮੈਂ ਨਾਲ ਮੈਂ ਨਾਤ ਖਾਨੀ ਵੀ ਕਰ ਰਹੀ ਹਾਂ ਕਿਉਂਕਿ ਮੇਰੀ ਸੋਸ਼ਲ ਮੀਡੀਆ 'ਤੇ ਹਾਈਟੈਕ ਇਸਲਾਮਿਕ ਚੈਨਲ 'ਤੇ ਉਹ ਐਸੇ ਇਸਲਾਮਿਕ ਚੈਨਲ 'ਤੇ ਮੇਰੀਆਂ ਨਾਤਾਂ ਵੀ ਨੇ ਅਤੇ ਮੈਨੂੰ ਲੱਗਦਾ ਸ਼ਾਇਦ ਅੱਲਾਹ ਪਾਕ ਨੂੰ ਮੇਰਾ ਇਹ ਅਮਲ ਬਹੁਤ ਜ਼ਿਆਦਾ ਪਸੰਦ ਆ ਗਿਆ ਬਾਕੀ ਤਾਂ ਇਨਸਾਨ ਖਤਾਕਾਰ ਹੈ ਮਤਲਬ ਕੋਈ ਨਾ ਕੋਈ ਖਤਾ ਹੁੰਦੀ ਰਹਿੰਦੀ ਹੈ ਮੈਨੂੰ ਲੱਗਦਾ ਸ਼ਾਇਦ ਨਾਤਾਂ ਵਾਲਾ ਅਮਲ ਅੱਲਾਹ ਪਾਕ ਨੂੰ ਮੇਰਾ ਪਸੰਦ ਆ ਗਿਆ ਬਾਕੀ ਮੇਰੇ ਮਾਂ ਬਾਪ ਦੇ ਦੋਵਾਂ ਵੀ ਬਹੁਤ ਮੇਰੇ ਨਾਲ ਨੇ ਅਤੇ ਸ਼ਾਦੀ ਦੇ ਬਾਰੇ ਤੁਸੀਂ ਕੀ ਸੋਚਿਆ ਸ਼ਾਦੀ ਦੇ ਬਾਰੇ ਮੈਂ ਕੁਛ ਨਹੀਂ ਸੋਚਿਆ ਹਜੇ ਮੈਂ ਕੰਮ ਵਿੱਚ ਅਲਹਮਦੁਲਿਲਾ ਬਹੁਤ ਮਸਰੂਫ ਹਾਂ ਔਰ ਮੈਂ ਮਜ਼ੀਦ ਮਸਰੂਫ ਹੋਣਾ ਹੈ ਕਿਉਂਕਿ ਪਹਿਲੇ ਤਾਂ ਲੋਕਡਾਊਨ ਚੱਲ ਰਿਹਾ ਅਤੇ ਹਜੇ ਕੰਮ ਥੋੜ੍ਹਾ ਜਿਹਾ ਮਤਲਬ ਰੁਕਿਆ ਫਿਰ ਵੀ ਅਸੀਂ ਰਿਕਾਰਡਿੰਗ ਵਗੈਰਾ ਵੀਡੀਓ ਵਗੈਰਾ ਕਰ ਰਹੇ ਹਾਂ ਅਤੇ ਮੇਰੇ ਖਿਆਲ 'ਚ ਸ਼ਾਦੀ ਦੇ ਬਾਰੇ ਮੈਂ ਬਿਲਕੁਲ ਵੀ ਨਹੀਂ ਸੋਚਿਆ ਜਦੋਂ ਟਾਈਮ ਆਏਗਾ ਸਭ ਨੂੰ ਪਤਾ ਚੱਲ ਜਾਏਗਾ ਨੀਲੀ ਪੀਲੀ ਕੁੜੀ ਆ ਜਾਏ ਤਾਂ ਲੋਕ ਸੋਚਣ ਦੇ ਮਜਬੂਰ ਕਰ ਦਿੱਤੇ ਤੇ ਮਾਸ਼ਾਅੱਲਾ ਚਲੋ ਅੱਲਾਹ ਤਾਲਾ ਕੋਈ ਅੱਛਾ ਜਿਹੜਾ ਸਵਾਬੇ ਉਹ ਪੈਦਾ ਕਰੇ ਵਰਨਾ ਸਾਡੇ ਸ਼ੋਬੀਸ ਦੇ ਵਿੱਚ ਤੁਹਾਨੂੰ ਪਤਾ ਕਿ
ਕਦਮ ਕਦਮ ਤੇ ਇੰਨੇ ਤੇ ਬੰਦੇ ਨੂੰ ਫੈਨ ਨਹੀਂ ਮਿਲਦੇ ਜਿੰਨੇ ਆਸ਼ਿਕ ਮਿਲਦੇ ਉਹਨਾਂ ਨੂੰ ਸਭ ਨੂੰ ਹੈਂਡਲ ਕਰ ਲੈਂਦੇ ਨੇ ਮੇਰੇ ਮੈਨੂੰ ਲੱਗਦਾ ਮੇਰੇ ਅੱਗੇ ਜਿਹੜੀ ਪ੍ਰੋਟੈਕਸ਼ਨ ਦੀ ਇੱਕ ਦੀਵਾਰ ਹੈ ਉਹ ਫਿਰ ਅਮਦਰੀਸ ਭੱਟੀ ਜੀ ਨੇ ਉਹ ਮਤਲਬ ਹਰ ਚੀਜ਼ ਨੂੰ ਮੈਨੇਜ ਕਰ ਰਹੇ ਨੇ ਕੋਈ ਵੀ ਇਨਸਾਨ ਮੇਰੇ ਤੱਕ ਆ ਹੀ ਨਹੀਂ ਸਕਦਾ ਪਹਿਲੇ ਉਹਨਾਂ ਨੂੰ ਮਿਲਣਾ ਪੈਂਦਾ